6 ਚੋਰਾਂ ਨੇ 3 ਏਟੀਐਮ 'ਚ ਕੀਤੀ ਵੱਡੀ ਚੋਰੀ। 65 ਲੱਖ ਦੀ ਨਕਦੀ ਚੋਰੀ ਕਰਕੇ ਹੋਏ ਫਰਾਰ। ਏਟੀਐਮ 'ਚ ਚੋਰੀਆਂ ਤਾਂ ਤੁਸੀਂ ਅਕਸਰ ਹੀ ਸੁਣੀਆਂ ਹੋਣਗੀਆਂ, ਪਰ ਇਸ ਵਾਰ ਚੋਰ ਇੰਨੀ ਤਿਆਰੀ ਦੇ ਵਿੱਚ ਆਏ ਸੀ ਕਿ ਇੱਕ ਵਾਰ 'ਚ ਉਹਨਾਂ ਦੇ ਵੱਲੋਂ 3 ਏਟੀਐਮ 'ਚ ਵਾਰਦਾਤ ਕੀਤੀ ਗਈ, ਜਿੱਥੇ ਕਿ ਇਹ 65 ਲੱਖ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਇਹਨਾਂ 'ਤੇ ਨਜ਼ਰ ਰੱਖੀ ਹੋਈ ਸੀ ਅਤੇ ਇਹਨਾਂ ਨੇ ਫਿਰ ਪੁਲਿਸ 'ਤੇ ਹੀ ਗੋਲੀਆਂ ਚਲਾ ਦਿੱਤੀਆਂ। ਤਾਂ ਜਵਾਬੀ ਕਾਰਵਾਈ ਦੇ ਵਿੱਚ ਇੱਕ ਚੋਰ ਪੁਲਿਸ ਦੀ ਗੋਲੀ ਦੇ ਨਾਲ ਮਰ ਜਾਂਦਾ ਹੈ ਅਤੇ ਇੱਕ ਜ਼ਖਮੀ ਹੋ ਜਾਂਦਾ। ਤਾਂ 2 ਰਾਜਾਂ ਦੀ ਪੁਲਿਸ ਨੂੰ ਇਹਨਾਂ ਚੋਰਾਂ ਦੇ ਵੱਲੋਂ ਭਾਜਣਾ ਪੁਆਈਆਂ ਹੋਈਆਂ ਸੀ। ਤਾਂ ਕੜੀ ਮਸ਼ਕਤ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਇਹਨਾਂ ਦੇ ਵੱਲੋਂ 3 ਏਟੀਐਮਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਪਹਿਲਾਂ ਇਹ ਅੰਦਰ ਵੜ ਕੇ CCTV ਕੈਮਰਿਆਂ 'ਤੇ ਸਪਰੇ ਕਰਦੇ ਨੇ ਅਤੇ ਫਿਰ ਗੈਸ ਕਟਰ ਦੀ ਮਦਦ ਨਾਲ ਏਟੀਐਮ ਵੱਢ ਕੇ ਅੰਦਰ ਪਈ 65 ਲੱਖ ਰੁਪਏ ਦੀ ਨਕਦੀ ਕੱਢ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪਹਿਲਾਂ ਇਹ ਗੱਡੀ ਦੇ ਵਿੱਚ ਫਰਾਰ ਹੁੰਦੇ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਚਕਮਾ ਦੇਣ ਦੇ ਲਈ ਇੱਕ ਕੰਟੇਨਰ ਦੇ ਵਿੱਚ ਸਵਾਰ ਹੋ ਜਾਂਦੇ ਨੇ, ਜਿਸ 'ਤੇ ਇਹਨਾਂ ਦੇ ਵੱਲੋਂ ਲਗਾਈ ਹੋਈ ਨੰਬਰ ਪਲੇਟ ਜਾਲੀ ਹੁੰਦੀ ਹੈ। ਤਾਂ ਪੁਲਿਸ ਦੇ ਵੱਲੋਂ ਇਹਨਾਂ 'ਤੇ ਨਜ਼ਰ ਰੱਖੀ ਹੋਈ ਸੀ ਤਾਂ ਨੰਬਰ ਪਲੇਟ ਦੇ ਰਾਹੀਂ ਇਹਨਾਂ ਦੀ ਪਛਾਣ ਹੋਈ ਅਤੇ ਜਗ੍ਹਾ ਜਗ੍ਹਾ 'ਤੇ ਨਾਕੇ ਲਗਾ ਦਿੱਤੇ ਗਏ, ਜਿੱਥੇ ਕਿ ਇਹਨਾਂ ਦੇ ਵੱਲੋਂ ਪੁਲਿਸ 'ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਉੱਧਰੋਂ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਇੱਕ ਚੋਰ ਪੁਲਿਸ ਦੀ ਗੋਲੀ ਦੇ ਨਾਲ ਢੇਰ ਹੋ ਗਿਆ ਤਾਂ ਇੱਕ ਗੰਭੀਰ ਜ਼ਖਮੀ ਹੋ ਜਾਂਦਾ ਹੈ ਅਤੇ ਬਾਕੀ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਜਾਂਦੇ ਨੇ। ਤਾਂ ਦੱਸ ਦਈਏ ਕਿ ਪੂਰੀ ਵਾਰਦਾਤ ਕੇਰਲ ਦੇ ਵਿੱਚ ਵਾਪਰੀ ਹੈ, ਜਿੱਥੇ ਇਹਨਾਂ ਚੋਰਾਂ ਨੂੰ ਫੜਨ ਦੇ ਲਈ 2 ਰਾਜਾਂ ਦੀ ਪੁਲਿਸ ਲੱਗੀ ਹੋਈ ਸੀ। ਤਾਂ ਕਾਫੀ ਲੰਮੇ ਸਮੇਂ ਤੋਂ ਪੁਲਿਸ ਦੀ ਕੜੀ ਮਸ਼ਕਤ ਕਰਵਾ ਰਹੇ ਸੀ, ਪਰ ਅੰਤ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਛੇ ਚੋਰਾਂ ਨੇ 3 ਏਟੀਐਮ 'ਚ ਕੀਤੀ ਵੱਡੀ ਚੋਰੀ। 65 ਲੱਖ ਦੀ ਨਕਦੀ ਚੋਰੀ ਕਰਕੇ ਹੋਏ ਫਰਾਰ। ਏਟੀਐਮ 'ਚ ਚੋਰੀਆਂ ਤਾਂ ਤੁਸੀਂ ਅਕਸਰ ਹੀ ਸੁਣੀਆਂ ਹੋਣਗੀਆਂ, ਪਰ ਇਸ ਵਾਰ ਚੋਰ ਇੰਨੀ ਤਿਆਰੀ ਦੇ ਵਿੱਚ ਆਏ ਸੀ ਕਿ ਇੱਕ ਵਾਰ 'ਚ ਉਹਨਾਂ ਦੇ ਵੱਲੋਂ 3 ਏਟੀਐਮ 'ਚ ਵਾਰਦਾਤ ਕੀਤੀ ਗਈ, ਜਿੱਥੇ ਕਿ ਇਹ 65 ਲੱਖ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਇਹਨਾਂ 'ਤੇ ਨਜ਼ਰ ਰੱਖੀ ਹੋਈ ਸੀ ਅਤੇ ਇਹਨਾਂ ਨੇ ਫਿਰ ਪੁਲਿਸ 'ਤੇ ਹੀ ਗੋਲੀਆਂ ਚਲਾ ਦਿੱਤੀਆਂ। ਤਾਂ ਜਵਾਬੀ ਕਾਰਵਾਈ ਦੇ ਵਿੱਚ ਇੱਕ ਚੋਰ ਪੁਲਿਸ ਦੀ ਗੋਲੀ ਦੇ ਨਾਲ ਮਰ ਜਾਂਦਾ ਹੈ ਅਤੇ ਇੱਕ ਜ਼ਖਮੀ ਹੋ ਜਾਂਦਾ। ਤਾਂ 2 ਰਾਜਾਂ ਦੀ ਪੁਲਿਸ ਨੂੰ ਇਹਨਾਂ ਚੋਰਾਂ ਦੇ ਵੱਲੋਂ ਭਾਜਣਾ ਪੁਆਈਆਂ ਹੋਈਆਂ ਸੀ। ਤਾਂ ਕੜੀ ਮਸ਼ਕਤ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਇਹਨਾਂ ਦੇ ਵੱਲੋਂ 3 ਏਟੀਐਮਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਪਹਿਲਾਂ ਇਹ ਅੰਦਰ ਵੜ ਕੇ CCTV ਕੈਮਰਿਆਂ 'ਤੇ ਸਪਰੇ ਕਰਦੇ ਨੇ ਅਤੇ ਫਿਰ ਗੈਸ ਕਟਰ ਦੀ ਮਦਦ ਨਾਲ ਏਟੀਐਮ ਵੱਢ ਕੇ ਅੰਦਰ ਪਈ 65 ਲੱਖ ਰੁਪਏ ਦੀ ਨਕਦੀ ਕੱਢ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪਹਿਲਾਂ ਇਹ ਗੱਡੀ ਦੇ ਵਿੱਚ ਫਰਾਰ ਹੁੰਦੇ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਚਕਮਾ ਦੇਣ ਦੇ ਲਈ ਇੱਕ ਕੰਟੇਨਰ ਦੇ ਵਿੱਚ ਸਵਾਰ ਹੋ ਜਾਂਦੇ ਨੇ, ਜਿਸ 'ਤੇ ਇਹਨਾਂ ਦੇ ਵੱਲੋਂ ਲਗਾਈ ਹੋਈ ਨੰਬਰ ਪਲੇਟ ਜਾਲੀ ਹੁੰਦੀ ਹੈ। ਤਾਂ ਪੁਲਿਸ ਦੇ ਵੱਲੋਂ ਇਹਨਾਂ 'ਤੇ ਨਜ਼ਰ ਰੱਖੀ ਹੋਈ ਸੀ ਤਾਂ ਨੰਬਰ ਪਲੇਟ ਦੇ ਰਾਹੀਂ ਇਹਨਾਂ ਦੀ ਪਛਾਣ ਹੋਈ ਅਤੇ ਜਗ੍ਹਾ ਜਗ੍ਹਾ 'ਤੇ ਨਾਕੇ ਲਗਾ ਦਿੱਤੇ ਗਏ, ਜਿੱਥੇ ਕਿ ਇਹਨਾਂ ਦੇ ਵੱਲੋਂ ਪੁਲਿਸ 'ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਉੱਧਰੋਂ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਇੱਕ ਚੋਰ ਪੁਲਿਸ ਦੀ ਗੋਲੀ ਦੇ ਨਾਲ ਢੇਰ ਹੋ ਗਿਆ ਤਾਂ ਇੱਕ ਗੰਭੀਰ ਜ਼ਖਮੀ ਹੋ ਜਾਂਦਾ ਹੈ ਅਤੇ ਬਾਕੀ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਜਾਂਦੇ ਨੇ। ਤਾਂ ਦੱਸ ਦਈਏ ਕਿ ਪੂਰੀ ਵਾਰਦਾਤ ਕੇਰਲ ਦੇ ਵਿੱਚ ਵਾਪਰੀ ਹੈ, ਜਿੱਥੇ ਇਹਨਾਂ ਚੋਰਾਂ ਨੂੰ ਫੜਨ ਦੇ ਲਈ 2 ਰਾਜਾਂ ਦੀ ਪੁਲਿਸ ਲੱਗੀ ਹੋਈ ਸੀ। ਤਾਂ ਕਾਫੀ ਲੰਮੇ ਸਮੇਂ ਤੋਂ ਪੁਲਿਸ ਦੀ ਕੜੀ ਮਸ਼ਕਤ ਕਰਵਾ ਰਹੇ ਸੀ, ਪਰ ਅੰਤ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ।